यूके दे विच कोरोना वायरस लॉकडाउन के तहत 4 जुलाई तो मिलन जा रही छूट तो पहला लेस्टर दे विच लग्या स्थानक लॉकडाउन किसी वड्डे खतरे दे वाल इशारा तो नहीं कर रहा। सत श्री अकाल, मेरा नाम अमनप्रीत सिंह, मैं तुहानू जानकारी देने जा रहा कि यूके का शहर लेस्टर इस समय यूके का पहला अजिहा शहर बन चुका है जिथे स्थानक लॉकडाउन लगा दिता गया। कारण इको मुड़ तो कोरोना वायरस के नवे आ रहे मामले अते कब मुड़ तो जो उपर जाती हुई नज़र आ रही है। यूके दे सेहत सकत्तर मैट हैनकॉक का कहना है कि रोज़मर्रा के कामकाज के लिए ईस्ट मिडलैंड के इस शहर लेस्टर अते नेड़े तेड़े के इलाकों के विच थोड़ी सख्ती लगाई गई है। यूके दे बाकी शहरों के नालों कुछ वध स्थित जो वध सख्ती हैगी है वो लेस्टर दे विच जो लगाई गई है उन्होंने सारिया गैर जरूरी दुकाना अज यानी कि मंगलवार तो ही बंद रहनगियां। वीरवार तो अगले समेस्टर तक स्कूलों नू बंद रखने के लिए कहा गया है। कमज़ोर बच्चों के लिए अते क्रिटिकल वर्कर के बच्चों के लिए स्कूल खुले रहेंगे। लोगों नू सिर्फ जरूरी कामों के लिए ही लेस्टर जां लेस्टर शहर के विचाले निकलण नू कहा गया है। 4 जुलाई नू जो भी सरकारी छूट कोरोना वायरस के लॉकडाउन संबंधी यूके दे विच जारी की जाएगी वह लेस्टर शहर के लागू नहीं होएगी। लेस्टर काउंटी कौंसल के वलों जारी किए नक्शे के हदबंदी दसी गई है। लेस्टर वासी कौंसल के वलों जारी सेवा सदका अपने पोस्टकोड के नाल ये जान सकते हैं कि वह इस हदबंदी के दायरे के विच ने या नहीं। आने वाले 2 हफ्ते, जी हाँ आने वाले 2 हफ्ते ये पक्का करेंगे कि लेस्टर दे विच स्थिति किन्नी सुधर सकती है या कोरोना मुड़ तो पैर पसारदा होया यूके दे विच किथे लेस्टर तो नज़र तो नहीं आ रहा। मौजूदा आंकड़ों नू वेखदिया होया लेस्टर शहर दे विच जो स्थिति नज़र आ रही है अते जो सख्ती लगा दिती गई है उन्हां दे नवे नियमां दे विच स्कूलां नू मंगलवार दी थां वीरवार नू बंद किए जाण दी गल कही गई है। लेस्टर दे विच पिछले 10 दिनों दे विच होई टैसटिंग दे दौरान वध पॉजिटिव केसिस बच्चों के नज़र आए ने सामने। सेहत सकत्तर मैट हैनकॉक के मुताबिक भावें ही कोविड-19 के नाल गंभीरता के नाल बीमार होने के खतरे तो काफ़ी दूर ने इस वेले बच्चे, पर स्कूलों नू अचनचेत बंद करना जो फैसला सीगा पहला जो कामकाजी माता पिता ने वो अपने बच्चों के लिए कोई विकल्प तैयार कर लैन कितने कोई चाइल्ड केयर या कोई अजिही संस्था हो जो बच्चों की देखभाल कर सके। लेस्टर के मेयर सर पीटर का कहना है कि लाग लगन के मामले जो सामने आ रहे हैं यह चिंताजनक ने। पत्रकारों के नाल गलबात करदिया होया सर पीटरसन के वलों जो अपनी ये गल आखी गई है उस दे विच उन्होंने कहा कि क्या सराइयां ने अते कई सवाल भी ने कि लाग के मामले क्यों बढ़ रहे हैं। इस दे बाबत हले कोई भी जवाब देने दे विच असमर्थ ने जिसकी वो कह रहे सी कोशिश कर रहे हैं कि जांच करिए। इच्छा जाहिर करदिया होया लेस्टर दे मेयर पीटर ने कहा है कि आने वाले समय दे विच जो सख्तियां ने नवे जो कानून लेस्टर दे लई खास तौर दे उत्ते ने अते लोकां दे सहयोग सदका ही इस वेले लेस्टर दे विच वध रहे ये मामले रुकण ठल पए उस दे लई आम जनता तो सहयोग की गुहार लगाई गई है। लेस्टर दे विच मौजूदा समय दे विच जो कौंसल दे वल्लों अपनियां तैयारियां कीतियां गईयां ने इस बाबत जानकारी असी लैने आ जी। साडे नाल इस वेले जुड़ चुके ने लेस्टर दी धरती तो इंद्रजीत सिंह गुगनानी जो साबका कौंसलर भी ने उन्हां दे नाल गलबात करदे आ। इंद्रजीत सिंह जी तुहाडा स्वागत है काल चैनल ते। वाहेगुरू जी का खालसा वाहेगुरू जी की फतेह। हां जी वाहेगुरू जी का खालसा वाहेगुरू जी की फतेह। जी इंद्रजीत सिंह जी तो जानना चाहवांगे अज दे समय दे विच जिथे पूरे यूके दे विच केसेस घट हुंदे होए नज़र आ रहे हैं जेकर लेस्टर दे विच ए आंकड़े बिल्कुल उल्ट ने मौजूदा समय दे विच लगाई गई सख्ताई कारगर साबित हो सकती है जेकर हर एक इंडिविजुअल अपनी जिम्मेदारी नूं सब तो पहला समझे। हाँ जी साडी सब तो वड्डी जिहड़ी ना समस्या हैगी है एशियन लोकां दे बहुत सारे साडे विचों इस तरह दे लोक हैगे ने जिहड़े ना इहनूं सीरीअसली नहीं लै रहे। ਦੂਜਾ ਅਸੀਂ ਨਾ ਕਿਤੇ ਅਸੀਂ ਕਿਤੇ ਇੱਦਾਂ ਸਮਝ ਲੈਂਦੇ ਹੈਗੇ ਆ ਕਿ ਜੇ ਅਸੀਂ ਦੂਜੇ ਤੋਂ ਪਰੇ ਰਹਿਣ ਦੀ ਟਰਾਈ ਕੀਤੀ ਤੇ ਸ਼ਾਇਦ ਉਹ ਦੂਸਰਾ ਬੰਦਾ ਇਨਸਲਟ ਸਮਝੇਗਾ ਆਪਣੀ। ਬਿਲਕੁਲ ਠੀਕ। ਤੇ ਜਾ ਉਹ ਸਮਝੇਗਾ ਕਿ ਅਸੀਂ ਉਹਨੂੰ ਲਾਇਕ ਨਹੀਂ ਕਰਦੇ, ਪਰ ਇੱਦਾਂ ਦੀ ਕੋਈ ਸਿਚੁਏਸ਼ਨ ਨਹੀਂ ਹੈਗੀ। ਸਿਰਫ ਤੁਸੀਂ ਸਰਕਾਰੀ ਹੁਕਮਾਂ ਦੀ ਪਾਲਣਾ ਕਰ ਰਹੇ ਹੋ, ਡਾਕਟਰੀ ਹਦਾਇਤਾਂ ਦੀ ਪਾਲਣਾ ਕਰ ਰਹੇ ਹੋ, ਤੁਹਾਨੂੰ ਇਹ ਸਮਝਣ ਦੀ ਲੋੜ ਹੈ ਜੀ। ਤੇ ਇਸ ਤੋਂ ਇਲਾਵਾ ਤੁਸੀਂ ਕਾਉਂਸਲ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਹਦਾਇਤਾਂ ਦੇ ਵੱਲ ਵੀ ਨਿਗਾਹ ਪਾਈ ਹੋਏਗੀ ਜ਼ਰੂਰ। ਕਾਉਂਸਲ ਦੀ ਤਿਆਰੀ ਕੀ ਕੁਝ ਕਹਿੰਦੀ ਹੈ?
ਕੌਂਸਲ ਵੀ ਇਸ ਗੱਲ ਤੇ ਇੱਕ ਤਾਂ ਜ਼ੋਰ ਦੇ ਰਹੀ ਹੈ ਕਿ ਸੋਸ਼ਲ ਡਿਸਟੈਂਸਿੰਗ ਜਿਹੜੀ ਹੈ ਬਹੁਤ ਜ਼ਿਆਦਾ ਜ਼ਰੂਰੀ ਹੈ, ਇੱਕ ਦੂਸਰੇ ਤੋਂ ਤੁਸੀਂ ਫਾਸਲਾ ਬਣਾ ਕੇ ਰੱਖੋ। ਅਨਸੈਸਰਲੀ ਜੇ ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ ਹੈਗੀ ਤੇ ਨਾ ਜਾਓ। ਦੂਜਾ, ਸਕੂਲ ਉਹਨਾਂ ਨੇ ਬੰਦ ਕਰਨ ਦਾ ਐਲਾਨ ਕਰਤਾ ਵੀ ਜਿਹੜੇ 6 ਤਰੀਕ ਨੂੰ ਖੁੱਲ੍ਹੇ ਸੀ ਉਹ ਬੰਦ ਰਹਿਣਗੇ, ਤੇ ਜ਼ਰੂਰੀ ਜਿਹੜੇ ਹੈਗੇ ਨਾ ਜਿੱਦਾਂ NHS ਦਾ ਸਟਾਫ ਹੈ ਜਾਂ ਇੱਦਾਂ ਦੀਆਂ ਕੋਈ ਹੋਰ ਕੇਅਰ ਹੋਮ ਸਰਵਿਸਿਜ਼ ਹੈਗੀਆਂ ਉਹਨਾਂ ਦੇ ਬੱਚਿਆਂ ਦੇ ਖੁੱਲ੍ਹੇ ਆ। ਬਾਕੀ ਸਕੂਲ ਵਗੈਰਾ ਜਾਂ ਹੇਅਰ ਡਰੈਸਰਸ ਰੈਸਟੋਰੈਂਟ ਸਾਰੇ ਸਾਡੇ ਇੱਥੇ ਲੈਸਟ ਅਜੇ ਬੰਦ ਰਹਿਣਗੇ। ਤੁਹਾਨੂੰ ਲੈਸਟ ਤੋਂ ਬਾਹਰ ਵੀ ਜੇ ਤੁਸੀਂ ਜਾਂਦੇ ਹੋ ਨਾ ਤੇ ਤੁਹਾਨੂੰ ਪੁਲਿਸ ਰੋਕੇਗੀ ਕਿ ਤੁਸੀਂ ਬਾਹਰ ਜਾ ਕੇ ਨਾ ਹੋਵੇ ਕਿ ਲੋਕ ਬਾਹਰ ਜਾ ਕੇ ਸ਼ੋਪਿੰਗ ਕਰਨ ਲੱਗ ਪੈਣ। ਅਨਸੈਸਰਲੀ ਕਿਤੇ ਨਾ ਜਾਓ। ਦੂਜਾ ਨਾ ਇਸ ਗੱਲ ਨੂੰ ਬਹੁਤ ਖਿਆਲ ਰੱਖੀਏ ਕਿ ਮੈਂ ਕਈਆਂ ਨਾਲ ਜਦੋਂ ਗੱਲ ਕਰਦਾ ਨਾ ਤਾਂ ਉਹ ਕਹਿੰਦੇ ਜੀ ਉਹ ਨਹੀਂ ਟੱਚ ਕਰਨ ਨਾਲ ਨਹੀਂ ਹੁੰਦਾ ਜੀ। ਯਾਰ ਤੁਹਾਨੂੰ ਹਦਾਇਤਾਂ ਗੌਰਮੈਂਟ ਦੇ ਰਹੀ ਹੈ, ਤੁਹਾਨੂੰ ਡਾਕਟਰੀ ਤੌਰ ਤੇ ਹਦਾਇਤਾਂ ਦਿੱਤੀਆਂ ਜਾ ਰਹੀਆਂ, ਤੁਸੀਂ ਆਪਣਾ ਦਿਮਾਗ ਯੂਜ ਕਰੀ ਜਾਂਦੇ ਹੋ ਤੇ ਪ੍ਰੋਬਲਮ ਵਧਾਈ ਜਾਂਦੇ ਹੋ ਆਪਣੇ ਲਈ ਵੀ ਸਰਕਾਰ ਲਈ ਵੀ। ਇਸ ਗੱਲ ਨੂੰ ਸਮਝੋ। ਇੰਦਰਜੀਤ ਸਿੰਘ ਜੀ, ਇਸ ਤੋਂ ਪਹਿਲਾਂ ਅਸੀਂ ਅੰਕੜੇ ਸਿੰਗਾਪੁਰ ਦੇ ਵੇਖੇ ਸੀ, ਸਾਊਥ ਕੋਰੀਆ ਦੇ ਵੇਖੇ ਜਾਂ ਚਾਈਨਾ ਦੀ ਗੱਲ ਲਈਏ, ਜਿੱਥੇ ਕੁਝ ਸ਼ਹਿਰਾਂ ਦੇ ਵਿੱਚ ਕੇਸਿਸ ਵੱਡੀ ਗਿਣਤੀ ਦੇ ਵਿੱਚ ਸਾਹਮਣੇ ਆਏ ਸੀ। ਹੋ ਸਕਦਾ ਕਿ ਉਹਨਾਂ ਅੰਕੜਿਆਂ ਨੂੰ ਵੀ ਵੇਖ ਕੇ ਸਮਝ ਕੇ ਜੇਕਰ ਸਖਤੀ ਸਥਾਨਕ ਜੋ ਤਾਲਾਬੰਦੀ ਕੀਤੀ ਗਈ ਹੈ ਲੈਸਟਰ ਦੇ ਵਿੱਚ, ਇਹ ਭਲਾਈ ਦੇ ਲਈ ਵੀ ਹੈਗੀ ਹੈ ਤੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਗਿਣਤੀਆਂ ਘਟਣ ਵੀ ਤਾਜ਼ਾ ਆ ਰਹੇ ਮਾਮਲਿਆਂ ਦੀਆਂ। ਬਿਲਕੁਲ, ਇਹ ਚੰਗੇ ਵਾਸਤੇ ਹੈਗੀ ਹੈ ਤੇ ਗਿਣਤੀ ਘਟੇਗੀ ਜੇ ਅਸੀਂ ਖਿਆਲ ਰੱਖਾਂਗੇ। ਸਰਕਾਰ ਸਿਰਫ ਆਰਡਰ ਕਰ ਸਕਦੀ ਹੈ, ਫਿਰ ਉਹ ਸਖਤਾਈ ਕਰੇਗੀ, ਤੁਹਾਨੂੰ ਚੰਗਾ ਨਹੀਂ ਲੱਗਣਾ ਹੈਗਾ। ਫਿਰ ਤੁਸੀਂ ਕਹਿੰਦੇ ਹੋ ਜੀ ਡਿਸਕ੍ਰਿਮੀਨੇਸ਼ਨ ਹੈ, ਇਹ ਹੈ ਉਹ ਹੈ, ਇਹਦੇ ਨਾਲ ਚੰਗਾ ਹੈ ਕਿ ਸਭ ਤੋਂ ਪਹਿਲੇ ਤੁਸੀਂ ਘਰ ਰਹੋ। ਇਸ ਤੋਂ ਇਲਾਵਾ ਹੁਣ ਮੇਰੇ ਖਿਆਲ 3 ਜਗ੍ਹਾ ਤੇ ਨਾ ਉਹਨਾਂ ਨੇ ਸਪੈਸ਼ਲੀ ਟੈਸਟ ਸੈਂਟਰ ਖੋਲ ਦਿੱਤੇ ਆ, ਕੋਈ ਵੀ ਜਿਹੜਾ ਹੈ ਨਾ ਆਪਣਾ ਟੈਸਟ ਕਰਾ ਸਕਦਾ। ਵੀ ਤੁਸੀਂ ਐਵਿੰਗਟਨ ਸਪਿਨੀ ਹਿੱਲ ਇੱਥੇ ਪਾਰਕ ਹੈਗਾ, ਵਿਕਟੋਰੀਆ ਪਾਰਕ ਹੈ, ਇੱਕ ਹੋਰ ਇਨਡੋਰ ਟੈਸਟਿੰਗ ਸੈਂਟਰ ਇਹਨਾਂ ਨੇ ਖੋਲਿਆ ਹਾਈ ਫੀਲਡ ਦੇ ਵਿੱਚ, ਤੋ 3-4 ਟੈਸਟਿੰਗ ਸੈਂਟਰ ਹੈ, ਕੋਈ ਕਿਊਜ਼ ਵਾਲਾ ਐਡਾ ਪੰਗਾ ਨਹੀਂ ਹੈਗਾ। ਤੁਸੀਂ ਜਿਹੜਾ ਨਾ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੋ, ਜੇ ਤੁਹਾਨੂੰ ਸ਼ੱਕ ਪੈਂਦਾ ਜ਼ਰੂਰ ਟੈਸਟ ਕਰਾਓ, 14 ਦਿਨ ਲਈ ਘਰ ਜ਼ਰੂਰ ਰਵੋ ਜੇ ਤੁਹਾਨੂੰ ਸ਼ੱਕ ਪੈਂਦਾ, ਜੇ ਟੈਸਟ ਨਹੀਂ ਕਰਾਇਆ ਘੱਟੋ ਘੱਟ ਘਰ ਰਵੋ। ਮੈਂ ਇੱਕ ਚੀਜ਼ ਹੋਰ ਦੇਖੀ ਹੈ ਕਿ ਕਈਆਂ ਨੂੰ ਹੋ ਜਾਂਦਾ ਹੈ ਤੇ ਉਹਦੇ ਨਾਲ ਦੇ ਨੂੰ ਉਹ ਕਹਿੰਦੇ ਨੇ ਕਿ ਮੈਨੂੰ ਇੰਨਾ ਬੈਡ ਨਹੀਂ ਹੈਗਾ, ਮੈਨੂੰ ਤਾਂ ਹੁੰਦਾ ਨਹੀਂ, ਮੈਂ ਠੀਕ ਹਾਂ, ਤੇ ਉਹ ਬਾਹਰ ਤੁਰੇ ਫਿਰਦੇ ਆ ਜੀ। ਯਾਰ ਅਸੀਂ ਅਸੀਂ ਮਾਰਚ ਦੇ ਪਹਿਲੇ ਮਾਰਚ ਦੇ ਪਹਿਲੇ ਹਫਤੇ ਜਿਸ ਵੇਲੇ ਪੂਰੀ ਕਵਰੇਜ ਸ਼ੁਰੂ ਕੀਤੀ ਸੀ ਸਪੈਸ਼ਲੀ ਕੋਰੋਨਾ ਵਾਇਰਸ ਨੂੰ ਲੈ ਕੇ, ਤੇ ਜਿਸ ਵੇਲੇ ਲੋਕਡਾਊਨ ਲੱਗਿਆ, ਲੋਕਡਾਊਨ ਦੇ ਪਹਿਲੇ ਹਫਤੇ ਦੀਆਂ ਹਦਾਇਤਾਂ ਵੀ ਉਹੀ ਸੀਗੀਆਂ ਲੈਸਟਰ ਦੇ ਲਈ ਤੇ ਪੂਰੇ UK ਦੇ ਲਈ, ਤੇ ਅੱਜ ਵੀ ਜਿਸ ਵੇਲੇ ਅੰਕੜੇ ਕੁਝ ਹੋਰ ਹੋਣੇ ਚਾਹੀਦੇ ਸੀ, ਥੱਲੇ ਜਾਂਦੇ ਹੋਇਆ ਗ੍ਰਾਫ ਇੱਕਦਮ ਉੱਪਰ ਜੇਕਰ ਜਾ ਰਿਹਾ, ਤਾਂ ਅਸੀਂ ਇਹ ਕਹਿ ਲਈਏ ਕਿ ਲੋਕਾਂ ਦਾ ਸਰਕਾਰ ਦੇ ਉੱਤੇ ਭਰੋਸਾ ਤਾਂ ਸੀਗਾ ਹੀ, ਉਹ ਭਰੋਸਾ ਹਲੇ ਵੀ ਹੈਗਾ, ਲੇਕਿਨ ਲੋਕਾਂ ਨੇ ਅਣਗਹਿਲੀ ਵੀ ਕਾਫੀ ਜ਼ਿਆਦਾ ਵਰਤੀ ਹੈ। ਸਾਡੇ ਅਨਸੈਸਰਲੀ ਅਣਗਹਿਲੀ ਵਰਤ ਰਹੇ ਨੇ ਲੋਕੀ, ਪਤਾ ਨੀ ਉਹ ਇੱਕ ਤਾਂ ਨਾ ਅਸੀਂ ਧਾਰਮਿਕ ਜ਼ਿਆਦਾ ਪਤਾ ਨੀ ਹੈਗੇ ਆ, ਤੇ ਅਸੀਂ ਸਮਝਦੇ ਨੀ ਵਾਹਿਗੁਰੂ ਠੀਕ ਰੱਖੇਗਾ ਜਾਂ ਰਾਮ ਠੀਕ ਰੱਖੇਗਾ ਜਾਂ ਅੱਲਾ ਠੀਕ ਰੱਖੇਗਾ, ਪਰ ਇਹਦਾ ਮਤਲਬ ਨਹੀਂ ਕਿ ਤੁਸੀਂ ਅੱਗੇ ਛਾਲ ਮਾਰ ਦਿਓ। ਜੀ ਬਿਲਕੁਲ ਇੰਦਰਜੀਤ ਸਿੰਘ ਜੀ, ਧੰਨਵਾਦ ਕਰਦੇ ਹਾਂ ਤੁਹਾਡਾ, ਸਮੇਂ ਦੀ ਥੋੜੀ ਘਾਟ ਹੈ ਜੀ, ਆਪ ਜੀ ਨੇ ਜੋ ਆਪਣੇ ਵਿਚਾਰ ਸਾਂਝੇ ਕੀਤੇ ਨੇ, ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਤਮਾਮ ਜਾਣਕਾਰੀਆਂ ਦੇ ਵਿੱਚ ਥੋੜਾ ਹੋਰ ਵਾਧਾ ਕਰਦਿਆਂ ਹੋਇਆਂ ਤੁਹਾਨੂੰ ਸਿੱਧਾ ਅਸੀਂ ਲੈ ਚੱਲਦੇ ਹਾਂ ਲੈਸਟਰ, ਜਿੱਥੇ ਸਾਡੇ ਨਾਲ ਇਸ ਵੇਲੇ ਸੁਖਦੇਵ ਸਿੰਘ ਔਜਲਾ ਜੁੜੇ ਹੋਏ ਨੇ ਜੀ, ਉਹਨਾਂ ਤੋਂ ਵੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਦਰਅਸਲ ਕੌਂਸਲ ਦੇ ਵੱਲੋਂ ਕੀ ਕੁਝ ਤਿਆਰੀਆਂ ਕੀਤੀਆਂ ਗਈਆਂ ਨੇ ਅਤੇ ਕੌਂਸਲ ਕਿਸ ਤਰੀਕੇ ਦੇ ਨਾਲ ਇਸ ਵੇਲੇ ਲੈਸਟਰ ਦੇ ਵਿੱਚ ਲੋਕਾਂ ਦੇ ਲਈ ਆਪਣੇ ਵੱਲੋਂ ਤਿਆਰੀ ਕਰ ਰਹੀ ਹੈ ਅਤੇ ਸਰਕਾਰੀ ਪੱਧਰ ਦੇ ਉੱਤੇ ਵੀ ਕਈ ਹਦਾਇਤਾਂ ਨੇ ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਹੀ ਹੈ। ਸੁਖਦੇਵ ਸਿੰਘ ਜੀ, ਤੁਹਾਡਾ ਸਵਾਗਤ ਹੈ ਕਾਲ ਚੈਨਲ ਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਔਜਲਾ ਸਾਹਿਬ, ਸਭ ਤੋਂ ਪਹਿਲਾਂ ਇਹ ਜਾਣਨਾ ਚਾਹਾਂਗੇ ਕਿ ਜਿੱਥੇ ਪੂਰੇ UK ਦੇ ਵਿੱਚ ਪਾਬੰਦੀਆਂ ਕੋਰੋਨਾ ਵਾਇਰਸ ਦੇ ਕਾਰਨ ਜੋ ਲੱਗੀਆਂ ਹੋਈਆਂ ਸੀ ਉਹ ਥੋੜ੍ਹੀ ਘਟਣ ਜਾ ਰਹੀਆਂ ਸੀ, ਥੋੜ੍ਹੀ ਛੂਟ ਮਿਲਣ ਜਾ ਰਹੀ ਸੀ 4 ਜੁਲਾਈ ਨੂੰ, ਉਸੇ ਦੇ ਵਿਚਾਲੇ ਕਰਵ ਥੋੜ੍ਹੀ ਉੱਪਰ ਹੁੰਦੀ ਹੋਈ ਲੈਸਟਰ ਦੇ ਵਿੱਚ ਜੋ ਨਜ਼ਰ ਆਈ ਹੈ, ਅੰਕੜੇ ਵੀ ਤੁਸੀਂ ਪੜ੍ਹੇ ਹੀ ਹੋਣਗੇ ਬੀਤੇ ਦਿਨਾਂ ਦੇ ਵਿੱਚ, ਅਜਿਹਾ ਕੀ ਕੁਛ ਵਾਪਰਿਆ? ਹਾਂਜੀ, ਇਹ ਜਿਹੜਾ ਇੱਕ ਬਹੁਤ ਕਿਸਮ ਦੀ ਮੰਦਭਾਗੀ ਹਾਲਤ ਬਣ ਗਈ ਆ ਕਿ ਜਿਹੜੀ ਲੈਸਟਰ ਜਿਹੜਾ ਆ ਉਹਦੇ ਤੇ ਇਹ ਜਿਹੜੀ ਚੀਜ਼ ਆ ਦੁਬਾਰਾ ਹੋਣੀ ਸ਼ੁਰੂ ਹੋ ਗਈ ਆ, ਤੇ ਉਹਦੇ 'ਚ ਇਹਨਾਂ ਨੇ ਜਿਹੜਾ ਦੱਸਿਆ, ਕਹਿੰਦੇ ਗੌਰਮੈਂਟ ਨੇ ਕਿਹਾ ਕਿ ਜਿਹੜਾ ਲੈਸਟਰ ਤੇ ਲੈਸਟਰ ਦੇ ਜਿਹੜੇ ਸਰਾਊਂਡਿੰਗ ਸਬਰਬਸ ਆ ਉਹਨਾਂ ਤੇ ਜਿਹੜੀਆਂ ਇਹ ਬਹੁਤ ਸਟ੍ਰਿਕਟ ਜਿਹੜੀਆਂ ਪਾਬੰਦੀਆਂ ਜਿਹੜੀਆਂ ਉਹ ਲੱਗਣਗੀਆਂ 4 ਜੁਲਾਈ ਤੋਂ 2 ਹਫ਼ਤੇ ਹੋਰ, ਜਿਹੜੀਆਂ 4 ਜੁਲਾਈ ਤੋਂ। ਤੇ ਇਹਦਾ ਮਤਲਬ ਇਹ ਆ ਕਿ ਜਿਹੜੀਆਂ ਚੀਜ਼ਾਂ ਲੈਸਟਰ ਦੇ ਵਿੱਚ ਖੁੱਲਣੀਆਂ ਸੀ 4 ਜੁਲਾਈ ਨੂੰ, ਜਿਸ ਤਰ੍ਹਾਂ ਕਿ ਬਾਰਸ, ਰੈਸਟੋਰੈਂਟਸ, ਹੇਅਰ ਡਰੈਸਰਸ, ਉਹ ਹੁਣ 4 ਜੁਲਾਈ ਨੂੰ ਨਹੀਂ ਖੁੱਲਣਗੇ ਤੇ ਉਹ 2 ਹਫ਼ਤੇ ਜਿਹੜੇ ਆ ਫਿਰ ਉਹਨਾਂ ਨੂੰ ਆਮ ਕਰਕੇ ਜਿਹੜੇ ਜਿਸ ਤਰ੍ਹਾਂ ਸੀਗੇ ਉਹ ਫਿਰ ਦੁਬਾਰਾ ਲੋਕਡਾਊਨ ਹੋ ਗਈ ਆ। ਤੇ ਜਿਹੜੇ ਲੋਕਾਂ ਨੂੰ ਇਹ ਬੇਨਤੀ ਕੀਤੀ ਗਈ ਆ ਕਿ ਉਹ ਜਿਸ ਤਰ੍ਹਾਂ 6 ਜੁਲਾਈ ਤੋਂ ਬਾਅਦ
ਉਹ ਜਿੱਦਾਂ ਪਹਿਲਾਂ ਘਰ ਰਹਿੰਦੇ ਸੀ ਤੇ ਜੀ ਉਸੇ ਤਰ੍ਹਾਂ ਹੀ ਉਹਨਾਂ ਨੂੰ ਸਾਰਿਆਂ ਨੂੰ ਕਿਹਾ ਗਿਆ ਕਿ ਘਰ ਰਹੋ ਤੇ ਬਾਕੀ ਜਿਹੜੀ ਹੈਗੀ ਆ ਕਿ ਜਿਹੜੀਆਂ ਨੌਨ ਅਸੈਂਸ਼ੀਅਲ ਸ਼ੋਪਾਂ ਖੁੱਲੀਆਂ ਸੀਗੀਆਂ ਉਹ ਸਾਰੀਆਂ ਨੂੰ ਬੰਦ ਕਰਨ ਦਾ ਹੁਕਮ ਦਿੱਤਾ ਤੇ ਨਾਲ ਉਹਨਾਂ ਨੇ ਕਿਹਾ ਕਿ ਲੈਸਟਰ ਨੂੰ ਆਓ ਵੀ ਨਾ ਤੇ ਲੈਸਟਰ ਤੋਂ ਬਾਹਰ ਜਾਣ ਦੀ ਵੀ ਜਿਹੜੀ ਆ ਉਹਨਾਂ ਨੇ ਸਲਾਹ ਦਿੱਤੀ ਆ ਕਿ ਲੈਸਟਰ ਦੇ ਵਿੱਚ ਵਿੱਚ ਹੀ ਤੁਸੀਂ ਜਿਹੜਾ ਆ ਘਰੇ ਹੀ ਰਹੋ ਤੇ ਨਾਲ ਉਹਨਾਂ ਨੇ ਕਿਹਾ ਕਿ ਸੋਸ਼ਲਾਈਜ਼ ਵੀ ਜਿਹੜਾ ਤੁਸੀਂ ਪਹਿਲਾਂ ਆਪਾਂ ਕਰਦੇ ਸੀਗੇ ਉਹ ਉਹਨਾਂ ਤੋਂ ਵੀ ਉਹਨਾਂ ਨੇ ਪਾਬੰਦੀ ਜਿਹੜੀ ਆ ਕਰ ਦਿੱਤੀ ਆ ਕਿ ਤੁਸੀਂ ਇੱਕ ਦੂਜੇ ਨੂੰ ਮਿਲ ਵੀ ਨਹੀਂ ਸਕਦੇ ਸੋਸ਼ਲਾਈਜ਼ ਵੀ ਨਹੀਂ ਕਰ ਸਕਦੇ ਆਊਟਡੋਰ ਜਾ ਕੇ ਤੇ ਇਹ ਜਿਹੜੀਆਂ ਪਾਬੰਦੀਆਂ ਆ 2 ਹਫ਼ਤੇ ਬਾਅਦ ਫਿਰ ਜਿਹੜੀਆਂ ਰਿਵਿਊ ਕੀਤੀਆਂ ਜਾਣਗੀਆਂ 18-19 ਜੁਲਾਈ ਦੇ ਨੇੜੇ ਤੇੜੇ ਮੁੜ ਤੋਂ ਵੇਖਿਆ ਜਾਏਗਾ ਕਿ ਬੀਤੇ ਦਿਨਾਂ ਦੇ ਵਿੱਚ ਕੀਤੇ ਗਏ ਟੈਸਟਾਂ ਤੋਂ ਕਿੰਨੇ ਕੁ ਪੋਜ਼ਿਟਿਵ ਕੇਸਿਸ ਹੋਰ ਸਾਹਮਣੇ ਆਏ ਨੇ। ਹਾਂਜੀ ਤੇ ਉਹਨਾਂ ਨੇ ਜਿਹੜੀ ਸਲਾਹ ਦਿੱਤੀ ਆ ਉਹ ਇਹ ਦਿੱਤੀ ਆ ਕਿ ਸਟੇ ਐਟ ਹੋਮ ਤੇ ਘਰ ਜਿੰਨਾ ਵੱਧ ਤੋਂ ਵੱਧ ਤੁਸੀਂ ਰਹਿ ਸਕਦੇ ਆ ਤੇ ਜੇ ਕੰਮ ਤੇ ਜਾਣਾ ਤੇ ਸਿਰਫ ਕੰਮ ਵਾਸਤੇ ਜਾ ਸਕਦੇ ਆ ਜਾਂ ਤੁਸੀਂ ਫੂਡ ਸ਼ਾਪਿੰਗ ਜਾਂ ਕੋਈ ਕਿਸੇ ਦੀ ਲੁੱਕ ਆਫਟਰ ਕਰਦੇ ਆ ਤਾਂ ਤੁਸੀਂ ਜਿਹੜਾ ਮਤਲਬ ਕਰ ਸਕਦੇ ਜਿਹੜਾ ਕੀ ਵਰਕਰ ਜਿਸ ਤਰ੍ਹਾਂ ਪਹਿਲਾਂ ਆਪਾਂ ਨੂੰ ਇਹ ਸਾਰਾ ਕੁਝ ਜਿਹੜਾ ਸ਼ੁਰੂ ਹੋਇਆ ਸੀ ਤੇ ਫਿਰ ਉਹ ਕਹਿੰਦੇ ਕਿ 2 ਮੀਟਰ ਦਾ ਜਿਹੜਾ ਫਰਕ ਹੈ ਇੱਕ ਦੂਸਰੇ ਤੋਂ ਦੂਰ ਰੱਖੋ ਤੇ ਨਾਲ ਹੈਗਾ ਕਿ ਆਪਣੇ ਹੱਥ ਜਿਹੜੇ ਆ 20 ਸਕਿੰਟ ਲਈ ਧੋਵੋ ਤੇ ਨਾਲ ਆਪਣੇ ਜਿਹੜੇ ਹੈਂਡ ਸੈਨੇਟਾਈਜ਼ਰਸ ਆ ਉਹਨਾਂ ਦੇ ਨਾਲ ਆਪਣਾ ਜਿਹੜਾ ਹੱਥ ਵਗੈਰਾ ਜਿਹੜੇ ਜ਼ਰੂਰ ਧੋਵੋ ਤੇ ਉਹ ਕਹਿੰਦੇ ਕਿ ਜਿਹੜੇ ਆਪਣੇ ਮੂੰਹ ਦੇ ਉੱਤੇ ਤੁਸੀਂ ਚਾਹੇ ਤੁਸੀਂ ਮਾਸਕ ਪਾਓ ਤੇ ਚਾਹੇ ਤੁਸੀਂ ਉਹਨੂੰ ਫੇਸ ਨੂੰ ਆਪਣੇ ਕਵਰ ਕਰੋ ਜਿਸ ਤਰ੍ਹਾਂ ਕਈ ਸਕਾਫ ਬੰਨ ਲੈਂਦੇ ਆ ਤੇ ਪਰ ਕਹਿੰਦੇ ਵੀ ਜਿਹੜੀ ਪਬਲਿਕ ਟਰਾਂਸਪੋਰਟ ਦੇ ਉੱਤੇ ਜਦੋਂ ਜਾਂਦੇ ਆ ਉਸ ਵੇਲੇ ਤੇ ਜਾਂ ਜਿਹੜੀਆਂ ਬਹੁਤ ਭੀੜੀਆਂ ਜਗ੍ਹਾ ਆ ਜਿਸ ਤੇ ਤੁਸੀਂ ਅੰਦਰ ਆ ਜਾਂ ਕੰਮ ਤੇ ਆ ਤੇ ਉੱਥੇ ਇਹ ਜਿਹੜੇ ਆ ਮਾਸਕ ਪਾਉਣ ਦੀ ਤੁਹਾਨੂੰ ਜ਼ਰੂਰਤ ਆ। ਬਿਲਕੁਲ ਔਜਲਾ ਸਾਹਿਬ, ਦੇਖਿਆ ਜਾਏ ਤਾਂ ਮਾਰਚ ਦੇ ਸਮੇਂ ਜਿਸ ਵੇਲੇ ਲੋਕਡਾਊਨ ਲੱਗਾ ਸੀ ਜੋ ਹਦਾਇਤਾਂ ਉਸ ਵੇਲੇ ਜਾਰੀ ਕੀਤੀਆਂ ਗਈਆਂ ਸੀ ਮੁੜ ਤੋਂ ਹੀ ਉਹੀ ਹਦਾਇਤਾਂ ਇਕੱਲਿਆਂ ਲੈਸਟਰ ਸ਼ਹਿਰ ਦੇ ਉੱਤੇ ਲਾਗੂ ਹੁੰਦੀਆਂ ਹੋਈਆਂ ਇਸ ਵੇਲੇ ਨਜ਼ਰ ਆ ਰਹੀਆਂ ਨੇ। ਰਿਲੈਕਸੇਸ਼ਨ ਦੀ ਅਸੀਂ ਗੱਲ ਕਰ ਰਹੇ ਸੀ, ਉਮੀਦ ਸੀ ਕਿ 4 ਜੁਲਾਈ ਨੂੰ ਜੋ ਕੁਛ ਨਵੇਂ ਰੂਲਸ ਆਉਣਗੇ ਉਸ ਦੇ ਵਿੱਚ ਵਾਲੇ ਰਿਲੈਕਸੇਸ਼ਨ ਹਰ ਇੱਕ ਸ਼ਹਿਰ ਦੇ ਵਿੱਚ ਹੋਵੇਗੀ, ਲੇਕਿਨ ਮੌਜੂਦਾ ਅੰਕੜਿਆਂ ਦੇ ਉੱਤੇ ਲੈਸਟਰ ਦੇ ਉੱਤੇ ਵਕਤੀ ਤੌਰ ਦੇ ਉੱਤੇ ਵੇਖਦਿਆਂ ਸਖਤੀ ਲਗਾ ਦਿੱਤੀ ਗਈ ਹੈ। ਸਕੂਲਾਂ ਦਾ ਅਸੀਂ ਜ਼ਿਕਰ ਕਰ ਰਹੇ ਸੀ ਅਤੇ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜੋ ਛੁੱਟੀਆਂ ਮੰਗਲਵਾਰ ਤੋਂ ਹੀ ਹਦਾਇਤਾਂ ਜੋ ਜਾਰੀ ਹੋ ਰਹੀਆਂ ਨੇ ਤਾਂ ਸਕੂਲ ਬੰਦ ਹੋਣੇ ਚਾਹੀਦੇ ਸੀ, ਲੇਕਿਨ ਸਕੂਲਾਂ ਦਾ ਕਹਿੰਦੇ ਨੇ ਕਿ ਸਮਾਂ ਥੋੜ੍ਹਾ ਵੱਖਰਾ ਹੈ। ਹਾਂਜੀ, ਸਕੂਲ ਜਿਹੜੇ ਆ ਉਹਨਾਂ ਨੇ ਕਹਿੰਦੇ ਸੀ ਕਿ ਬਹੁਤੇ ਸਕੂਲ ਜਿਹੜੇ ਆ ਤਕਰੀਬਨ ਹੁਣ ਬੰਦ ਆ, ਪਰ ਜਿਹੜੇ ਬਾਕੀ ਰਹਿੰਦੇ ਵੀ ਆ ਉਹ ਜਿਹੜੇ ਵੀਰਵਾਰ ਤੋਂ ਬੰਦ ਹੋ ਜਾਣਗੇ। ਜੀ ਹਾਂਜੀ, ਤੇ ਨਾਲ ਉਹਨਾਂ ਨੇ ਕਿਹਾ ਕਿ ਜੇ ਤੁਹਾਨੂੰ ਆਪਣੇ ਆਪ ਨੂੰ ਲੱਗਦਾ ਕਿ ਤੁਹਾਨੂੰ ਹਾਈ ਟੈਂਪਰੇਚਰ ਆ ਤੇ ਲਗਾਤਾਰ ਤੁਹਾਨੂੰ ਜਿਹੜੀ ਆ ਖੰਘ ਆਉਂਦੀ ਆ ਜਾਂ ਤੁਹਾਡੇ ਕੋਲ ਜਿਹੜਾ ਤੁਸੀਂ ਸੁੰਘ ਨਹੀਂ ਸਕਦੇ ਜਾਂ ਟੇਸਟ ਨਹੀਂ ਕਰ ਸਕਦੇ ਤਾਂ ਇਹਦੇ ਮਤਲਬ ਇਹ ਆ ਕਿ ਤੁਸੀਂ ਆਪ ਇਹਦਾ ਪ੍ਰਿਕੋਸ਼ਨ ਕਰੋ ਤੇ ਤੁਸੀਂ ਆਪ 14 ਦਿਨ ਜਿਹੜੇ ਆ ਉਹ ਘਰ ਰਹੋ ਆਪ ਜਿਸ ਤਰ੍ਹਾਂ ਪਹਿਲਾਂ ਲੋਕਡਾਊਨ ਹੋਇਆ ਸੀ ਤੇ ਪਹਿਲਾਂ ਜਿਹੜਾ ਸੀ। ਪਰ ਜਿਹੜੀ ਤੁਸੀਂ ਗੱਲ ਕੀਤੀ ਆ ਉਹਦੇ ਚ ਮੈਂ ਇੱਕ ਜ਼ਰੂਰ ਕਹਾਂਗਾ ਕਿ ਜਿਹੜਾ ਕੁਛ ਹੁਣ ਇੰਸਟਰਕਸ਼ਨਾਂ ਆ ਰਹੀਆਂ ਉਹ ਪਹਿਲਾਂ ਨਾਲੋਂ ਇਹਨਾਂ ਨੂੰ ਐਕਸਪੀਰੀਅੰਸ ਹੋਣ ਕਰਕੇ ਹੁਣ ਜਿਹੜੀਆਂ ਬੇਸਡ ਔਨ ਪ੍ਰੀਵੀਅਸ ਐਕਸਪੀਰੀਅੰਸ ਉਹਦੇ ਨਾਲ ਜਿਹੜੀਆਂ ਉਹ ਇੰਸਟਰਕਸ਼ਨਾਂ ਜਿਹੜੀਆਂ ਹੁਣ ਆ ਰਹੀਆਂ ਤੇ ਨਾਲ ਮੈਂ ਇੱਕ ਹੋਰ ਵੀ ਦੱਸਦਾ ਚੱਲਾਂ ਕਿ ਇਸ ਵੇਲੇ ਲੈਸਟਰ ਦੇ ਵਿੱਚ 5 ਟੈਸਟ ਸੈਂਟਰ ਜਿਹੜੇ ਉਹਨਾਂ ਨੇ ਖੋਲ੍ਹੇ ਆ ਤੇ ਸਪਿਨੀ ਹਿੱਲ ਪਾਰਕ ਦੇ ਵਿੱਚ, ਵਿਕਟੋਰੀਆ ਪਾਰਕ ਦੇ ਵਿੱਚ, ਐਵਿੰਗਟਨ ਦੇ ਲੇਜ਼ਰ ਸੈਂਟਰ ਵਿੱਚ, ਹਾਈਫੀਲਡ ਸੈਂਟਰ ਵਿੱਚ ਤੇ ਬਰਸਟਲ ਪਾਰਕ ਤੇ ਰਾਈਡ ਕਾਰ ਪਾਰਕ ਜਿਹੜੀ ਉੱਥੇ ਤੇ ਤੁਸੀਂ ਹੋਰ ਜਿਹੜੀ ਇਨਫੋਰਮੇਸ਼ਨ ਹੈ ਉਹ ਲੈਸਟਰ ਸਿਟੀ ਕਾਊਂਸਲ ਦੀ ਜਿਹੜੀ ਵੈਬਸਾਈਟ ਆ ਤੇ ਉਹਦੇ 'ਚ ਉਹਨਾਂ ਨੇ ਬਹੁਤ ਵਧੀਆ ਮੈਪ ਵੀ ਦਿੱਤਾ ਹੈ ਕਿ ਕਿਹੜਾ ਮੈਪ ਜਿਹੜਾ ਕਿਸ ਤਰ੍ਹਾਂ ਉਹ ਉਹਨਾਂ ਨੇ ਕਿੱਥੋਂ ਕਿੱਥੋਂ ਜਿਹੜੀ ਆ ਇਹ ਕਿੰਨਾ ਕੁ ਏਰੀਆ ਜਿਹੜਾ ਕਵਰ ਕਰਦੀ ਹੈ। ਮੈਂ ਤੁਹਾਨੂੰ ਮੋਟੇ ਜਿਹੇ ਤੌਰ 'ਤੇ ਦੱਸ ਦਿੰਦਾ ਕਿ ਤਕਰੀਬਨ ਵਿਕਸਟਨ ਦਾ, ਸਾਊਥ ਵਿਕਸਟਨ ਦਾ ਜਿਹੜਾ ਆ ਉਹ ਬਾਰਡਰ ਜਿਹੜਾ ਬਲੇਬੀ ਨਾਲ ਲੱਗਦਾ ਤੇ ਉਸ ਬਾਰਡਰ ਤੋਂ ਸ਼ੁਰੂ ਹੋ ਕੇ ਓਡਬੀ ਦਾ ਆਸਡਾ ਦੇ ਕੋਲ ਦੀ ਹੁੰਦੇ ਹੋਏ ਐਵਿੰਗਟਨ ਰੋਡ ਵੱਲ ਨੂੰ ਤੇ ਨਾਲ ਥਰਮਾਸਟਨ ਤੇ ਫਿਰ ਸਾਈਸਟਨ ਤੇ ਬਰਸਟਲ, ਗਲੈਨਫੀਲਡ, ਬ੍ਰੋਂਸਟਨ ਟਾਊਨ ਤੇ ਨਾਰਬਰੋ ਤੇ ਗਲੈਨ ਪਾਵਾ, ਇਹ ਸਾਰਾ ਜਿਹੜਾ ਲੈਸਟਰ ਦਾ ਆਲਾ ਦੁਆਲਾ ਜਿਹੜਾ ਆ ਇਹ ਉਹਨਾਂ ਨੇ ਕਵਰ ਕੀਤਾ ਔਰ ਨਕਸ਼ਾ ਵੀ ਉਹਨਾਂ ਨੇ ਦਿੱਤਾ ਆ ਲੈਸਟਰ ਦੀ ਜਿਹੜੀ ਵੈਬਸਾਈਟ ਹੈ ਸਿਟੀ ਕਾਊਂਸਲ ਦੀ ਉਹਨਾਂ ਨੇ ਨਕਸ਼ਾ ਵੀ ਜਿਹੜਾ ਉਹਦੇ ਤੇ ਦਿੱਤਾ ਆ ਤੇ ਕਾਫੀ ਜਿਹੜਾ ਇਸ ਵੇਲੇ ਹਾਲਾਤ ਆ ਕਿ ਜਿਹੜਾ ਪਹਿਲਾਂ ਲੋਕਡਾਊਨ ਸੀ ਉਹਦੇ ਵਿੱਚ ਲੋਕ ਜਿਹੜੇ ਘੱਟ ਤੁਰਦੇ ਫਿਰਦੇ ਸੀ, ਲੇਕਿਨ ਬਦਕਿਸਮਤੀ ਇਹ ਆ ਕਿ ਲੋਕ ਅਜੇ ਵੀ ਨਹੀਂ ਇਸ ਚੀਜ਼ ਵੱਲ ਨੂੰ ਸੀਰੀਅਸ ਹੋਏ ਹੈਗੇ ਤੇ ਹੈ ਫਰਕ ਪਿਆ ਪਰ ਜਿੰਨਾ ਪੈਣਾ ਚਾਹੀਦਾ ਉਹਨਾਂ ਨਹੀਂ ਪਿਆ। ਕਈ ਚੀਜ਼ਾਂ ਨੂੰ ਅਵੋਇਡ ਕੀਤਾ ਜਾ ਸਕਦਾ ਸੀ, ਲੇਕਿਨ ਚਲੋ ਠੀਕ ਹੈ, ਸਮਝ ਸਕਦੇ ਹਾਂ ਕਿ ਸਰਕਾਰ ਨੇ ਵੀ ਧੀਰੇ ਧੀਰੇ ਲੋਕਡਾਊਨ ਖੋਲ੍ਹਣਾ ਹੀ ਸੀ, ਕਿਉਂਕਿ ਬੋਰਿਸ ਜਨਸਨ ਨੇ ਸਾਫ਼ ਕਿਹਾ ਸੀ ਕਿ ਅਸੀਂ ਪਹਿਲਾ ਸਟੇਜ ਦੂਸਰਾ ਸਟੇਜ ਵੇਖਾਂਗੇ ਲੋਕਡਾਊਨ ਦਾ, ਥੋੜ੍ਹਾ ਈਜ਼ ਹੁੰਦਾ ਹੋਇਆ ਸਭ ਕੁਛ ਨਜ਼ਰ ਆਏਗਾ
ਭਾਵੇਂ ਨਵੇਂ ਆ ਰਹੇ ਮਾਮਲਿਆਂ ਦੇ ਵਿੱਚ ਜਾਂ ਡੈਥ ਰੇਟ ਦੇ ਵਿੱਚ ਤਾਂ ਹੀ ਅੱਗੇ ਵਧਾਂਗੇ। ਚਲੋ ਧੀਰੇ ਧੀਰੇ ਅੱਗੇ ਵੱਧ ਹੀ ਰਹੇ ਹਾਂ। ਅੱਜ ਦੇ ਸਮੇਂ ਦੇ ਵਿੱਚ ਧਾਰਮਿਕ ਥਾਵਾਂ ਦੇ ਉੱਤੇ ਜੋ ਕੁਛ ਨਵੀਆਂ ਗਾਈਡਲਾਈਨਸ ਲਾਗੂ ਹੁੰਦੀਆਂ ਨੇ, ਲਿਸਟ ਦੇ ਵਿੱਚ ਕੀ ਕੁਛ ਇਸ ਦਾ ਬਦਲਾਅ ਵੇਖਿਆ ਜਾਏਗਾ? ਹਾਂਜੀ, ਲਿਸਟ ਦੇ ਵਿੱਚ ਵੈਸੇ ਕੱਲ੍ਹ ਦੀ ਜਿਹੜੀ ਖਬਰ ਸੀਗੀ ਕਿ ਉਹਨਾਂ ਨੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੇ ਕੱਲ੍ਹ ਫੇਸਬੁੱਕ 'ਤੇ ਲਾਈਵ ਹੋ ਕੇ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਕਿ ਬਾਕੀ ਗੁਰਦੁਆਰਾ ਸਾਹਿਬ ਨਾਲ ਸਲਾਹ ਕਰਕੇ ਅਸੀਂ ਵਾਲੰਟਰੀ 2 ਹਫ਼ਤੇ ਵਾਸਤੇ ਗੁਰਦੁਆਰਾ ਸਾਹਿਬ ਜਿਹੜੇ ਆ, ਉਹਨਾਂ ਨੇ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਦੀ ਗੱਲ ਕੀਤੀ ਸੀ ਅਤੇ ਉਹ ਬੰਦ ਕਰ ਰਹੇ ਹਾਂ। ਜਿਹੜੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਬਾਕੀ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਨਾਲ ਵੀ ਗੱਲ ਕੀਤੀ ਆ, ਹੋ ਸਕਦਾ ਕਿ ਜਿਹੜੀਆਂ ਬਾਕੀ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਆ ਉਹ ਵੀ ਇਸ ਚੀਜ਼ ਨੂੰ ਫੋਲੋ ਕਰਨਗੀਆਂ। ਮੇਰਾ ਖਿਆਲ ਆ ਕਿ ਜ਼ਰੂਰ ਕਰਨਗੀਆਂ ਅਤੇ ਗੁਰਦੁਆਰਾ ਸਾਹਿਬ ਜਾਣ ਤੋਂ ਪਹਿਲਾਂ ਮੈਂ ਇਹ ਬੇਨਤੀ ਕਰਾਂਗਾ ਤੁਸੀਂ ਚੈੱਕ ਜ਼ਰੂਰ ਕਰ ਲਿਓ ਕਿ ਕੀ ਉੱਥੇ ਉਹਨਾਂ ਨੇ ਬੰਦ ਕੀਤਾ ਹੈ ਜਾਂ ਕਿ ਉਹ ਥੋੜ੍ਹੀ ਕੋਈ ਹੋਰ ਪ੍ਰੀਕੋਸ਼ਨ ਵਰਤ ਕੇ ਜਿਹੜਾ ਹੈ ਤੁਹਾਨੂੰ ਉੱਥੇ ਜਾਣ ਦਿੰਦੇ ਆ। ਕਾਉਂਸਲ ਕੋਈ ਆਪਣੇ ਵੱਲੋਂ ਸਖਤੀ ਕਰ ਰਹੀ ਹੈ ਕਿਉਂਕਿ ਹਰ ਇੱਕ ਕਾਉਂਸਲ ਦੀ ਇੱਕ ਜ਼ਿੰਮੇਵਾਰੀ ਹੈ, ਉਹਨਾਂ ਜ਼ਿੰਮੇਵਾਰੀਆਂ ਨੂੰ ਸਾਰੀ ਕਾਉਂਸਲ ਨਿਭਾ ਰਹੀਆਂ ਨੇ, ਲੇਕਿਨ ਜੇਕਰ ਕਰਵ ਮੁੜ ਤੋਂ ਉੱਪਰ ਆਉਂਦੀ ਹੋਈ ਨਜ਼ਰ ਆ ਰਹੀ ਹੈ ਤਾਂ ਇੱਕ ਤਰੀਕੇ ਨਾਲ ਕਹਿ ਸਕਦੇ ਹਾਂ ਵਾਧੂ ਬੋਝ ਕਾਉਂਸਲ ਦੇ ਉੱਤੇ ਵੀ ਪੈਂਦਾ, ਭਾਵੇਂ ਆਰਥਿਕ ਤੌਰ ਦੇ ਉੱਤੇ ਵੀ ਵੇਖ ਲਈਏ ਅਸੀਂ। ਹਾਂਜੀ, ਉਹਦੇ 'ਚ ਗੌਰਮੈਂਟ ਜਿਹੜੀ ਆ ਦੇਖੋ ਉਹਦੇ ਬਾਰੇ ਕੀ ਕਰਦੀ ਆ, ਲੇਕਿਨ ਇਹ ਆ ਕਿ ਇਦੋਂ ਜਿਹੜਾ ਆ ਜੇ ਹਾਲਾਤ ਵਿਗੜੇ ਤਾਂ ਇਦੋਂ ਸੌਖਾ ਨਹੀਂ ਹੋਣਾ ਹੈਗਾ, ਗਾਂਹ ਤੋਂ ਗਾਂਹ ਜਿਹੜਾ ਜ਼ਿਆਦਾ ਸਖਤੀ ਜਿਹੜੀ ਆ ਉਹ ਹੋਣ ਦੇ ਜ਼ਿਆਦਾ ਚਾਂਸ ਬਣ ਜਾਂਦੇ ਆ, ਇਸ ਕਰਕੇ ਆਪਾਂ ਨੂੰ ਸਾਰਾ ਫਿਕਰ ਜਿਹੜਾ। ਦੂਸਰੀ ਜਿਹੜੀ ਵੱਡੀ ਚੀਜ਼ ਦਾ ਫਿਕਰ ਆ ਕਿ ਜਿੱਥੇ ਹੋਰ ਸ਼ਹਿਰਾਂ ਦੇ ਵਿੱਚ ਆਪਣੇ ਏਸ਼ੀਅਨ ਲੋਕਾਂ ਦੀ ਕਮਿਊਨਿਟੀ ਦੀ ਜਿਹੜੀ ਜ਼ਿਆਦਾ ਹੈਗੀ ਆਬਾਦੀ ਆ, ਜਿਸ ਤਰ੍ਹਾਂ ਸਾਊਥ ਆ, ਬ੍ਰੈਡਫੋਰਡ ਆ ਜਾਂ ਹੋਰ ਜਿਹੜੇ ਸ਼ਹਿਰ ਆ, ਬਰਮਿੰਗਮ ਆ, ਉਹਨਾਂ ਸ਼ਹਿਰਾਂ ਦਾ ਕੀ ਹਾਲਾਤ ਹੋਊਗਾ ਕਿ ਜੇ ਅਸੀਂ ਨਾ ਸਮਝੇ ਤਾਂ, ਮਤਲਬ ਕਹਿਣ ਤੋਂ ਕਿ ਸਾਨੂੰ ਸਾਰਿਆਂ ਨੂੰ ਇਸ ਚੀਜ਼ ਨੂੰ ਬਹੁਤ ਜ਼ਿਆਦਾ ਸੀਰੀਅਸ ਲੈਣਾ ਚਾਹੀਦਾ। ਤੇ ਜੇ ਅਸੀਂ ਵੈਸੇ ਮੈਂ ਦੇਖਿਆ ਕਿ ਲੋਕ ਅਜੇ ਵੀ ਨਾ ਥੋੜਾ ਜਿਹਾ ਇਸ ਚੀਜ਼ ਤੋਂ ਲਾਪਰਵਾਹੀ ਜਿਹੜੀ ਆ ਉਹ ਵਰਤ ਰਹੇ ਆ। ਬਿਲਕੁਲ ਸੁਖਦੇਵ ਸਿੰਘ ਜੀ, ਆਫਿਸ ਫਾਰ ਨੈਸ਼ਨਲ ਸਟੈਟਿਸਟਿਕਸ ਨੇ ਵੀ ਐਥਨੀਸਿਟੀ ਦੇ ਆਧਾਰ ਦੇ ਉੱਤੇ, ਧਰਮ ਦੇ ਆਧਾਰ ਦੇ ਉੱਤੇ ਵੀ ਅੰਕੜੇ ਜ਼ਾਹਿਰ ਕਰ ਦਿੱਤੇ ਸੀ ਕਿ ਕਿੰਨੇ ਕੁ ਲੋਕਾਂ ਦੀ ਮੌਤ ਹੋ ਰਹੀ ਹੈ। ਫਿਰ ਵੀ ਅਸੀਂ ਸਮਝ ਸਕਦੇ ਹਾਂ ਕਿਤੇ ਨਾ ਕਿਤੇ ਆਪ ਅਣਗਹਿਲੀ ਕਰਨਾ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਤਾਂ ਪਾਉਣਾ ਹੈਗਾ ਹੀ ਹੈ, ਦੂਸਰਿਆਂ ਦੀ ਜਾਨ ਨੂੰ ਵੀ ਅਸੀਂ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਅਸੀਂ ਜੋਖਮ ਦੇ ਵਿੱਚ ਪਾ ਹੀ ਰਹੇ ਹਾਂ, ਇਹ ਅਣਗਹਿਲੀ ਘਾਤਕ ਸਾਬਤ ਹੈ ਸਾਰਿਆਂ ਦੇ ਲਈ। ਹਾਂ ਬਿਲਕੁਲ ਜੀ, ਥੋੜ੍ਹਾ ਜਿਹਾ ਇਹਨਾਂ ਨੇ ਇਹ ਵੀ ਦੱਸਿਆ ਸੀ ਕਿ ਹੋ ਸਕਦਾ ਸਾਡੇ ਲੋਕਾਂ ਦੇ ਵਿੱਚ ਹਾਊਸਿੰਗ ਦੀ ਪ੍ਰੋਬਲਮ ਆ, ਅਸੀਂ ਕਿਉਂਕਿ ਜੁਆਇੰਟ ਫੈਮਿਲੀ ਆ, ਸਾਰੇ ਇਕੱਠੇ ਰਹਿੰਦੇ ਹਾਂ। ਦੂਸਰਾ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਸਾਡੇ ਵਿੱਚ ਭਾਸ਼ਾ ਦੀ ਵੀ ਥੋੜ੍ਹੀ ਆ ਪ੍ਰੋਬਲਮ ਆ, ਅਤੇ ਹੋ ਸਕਦਾ ਕਿ ਜਿਹੜੀ ਇਨਫੋਰਮੇਸ਼ਨ ਆ ਉਹ ਥੱਲੇ ਲੋਕਾਂ ਤੱਕ ਫਿਲਟਰ ਨਾ ਹੁੰਦੀ ਹੋਵੇ, ਉੱਥੇ ਤੱਕ ਨਾ ਜਾਂਦੀ ਹੋਵੇ, ਇਸ ਕਰਕੇ ਆਪਣਾ ਜਿਹੜੇ ਆਪਾਂ ਨੂੰ ਇਨਫੋਰਮੇਸ਼ਨ ਪਤਾ ਆ, ਜਿੰਨੀ ਆਪਾਂ ਜਿਹੜੇ ਚੈਨਲ ਆ ਖਾਸ ਕਰਕੇ ਜਿਹੜੇ ਏਸ਼ੀਅਨ ਲੈਂਗੁਏਜ ਵਾਲੇ ਚੈਨਲ ਆ ਉਹਨਾਂ ਦੀ ਜਿਹੜੀ ਇਸ ਵੇਲੇ ਇਨਪੁੱਟ ਹੈ, ਇਹਦੇ ਵਿੱਚ ਇਨਫੋਰਮੇਸ਼ਨ ਲੋਕਾਂ ਦੇ ਘਰਾਂ ਤੱਕ ਪਹੁੰਚਾਉਣ ਲਈ ਬਹੁਤ ਜ਼ਿਆਦਾ ਮੇਰੇ ਖਿਆਲ ਨਾਲ ਇੰਪੋਰਟੈਂਟ ਆ ਜੀ। ਜਦ ਤੋਂ ਇਹ ਰਿਸਟ੍ਰਿਕਸ਼ਨਸ ਲਾਗੂ ਹੋਈਆਂ ਨੇ ਲੈਸਟਰ ਦੇ ਵਿੱਚ, ਤੁਸੀਂ ਆਪ ਕੀ ਮਹਿਸੂਸ ਕੀਤਾ? ਸੜਕ ਦੇ ਉੱਤੇ ਕੀ ਆਵਾਜਾਈ ਲੋਕਾਂ ਦੀ ਉਸੇ ਤਰੀਕੇ ਦੇ ਨਾਲ ਹੈ ਜਾਂ ਕੁਛ ਫਰਕ ਨਜ਼ਰ ਆ ਰਿਹਾ, ਕਿਉਂਕਿ ਇੱਕ ਮਨ ਦੇ ਵਿੱਚ ਸਹਿਮ ਹੋਣਾ ਵੀ ਜ਼ਰੂਰੀ ਹੈ ਇਸ ਬਿਮਾਰੀ ਤੋਂ ਬਚਣ ਦੇ ਲਈ? ਹਾਂਜੀ, ਮੈਨੂੰ ਤਾਂ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਵੀ ਯਾਦ ਆਉਂਦਾ ਸੀ ਕਿ ਜਦੋਂ ਆਪਾਂ ਪਿੰਡਾਂ ਦੇ ਵਿੱਚ ਸਕੂਲਾਂ ਦੇ ਵਿੱਚ ਹੁੰਦੇ ਸੀ ਤੇ ਜਦੋਂ ਸ਼ਾਮ ਨੂੰ ਛੁੱਟੀ ਹੁੰਦੀ ਸੀ ਤਾਂ ਆਪਾਂ ਸਾਰੇ ਇੱਕਦਮ ਦੌੜਦੇ ਹੁੰਦੇ ਸੀ। ਇਹ ਜਦੋਂ ਲੋਕਡਾਊਨ ਜਿਹੜਾ ਖਤਮ ਹੋਇਆ ਨਾ, ਕੁਛ ਹਾਲਾਤ ਮੈਨੂੰ ਇਹੋ ਜਿਹਾ ਲੱਗੇ ਵੀ ਲਓ ਜੀ ਐਵਰੀਥਿੰਗ ਜਿਹੜਾ ਹੁਣ ਨੋਰਮਲ ਆ, ਤੇ ਮੈਂ ਆਪ ਵੀ ਦੇਖੇ ਆਪਣੇ ਖਾਸ ਕਰਕੇ ਆਪਣੇ ਜਿਹੜੇ ਕਮਿਊਨਿਟੀ ਦੇ ਉਹਨਾਂ ਨੇ ਇਹਦੇ ਵਿੱਚ ਜਿਹੜੀ ਆ ਲਾਪਰਵਾਹੀ ਵਰਤੀ ਆ, ਉਹਨਾਂ ਨੇ ਜਿਹੜਾ ਇੱਕ ਦੂਜੇ ਨੂੰ ਜਿਹੜਾ ਡਿਸਟੈਂਸ ਨਹੀਂ ਰੱਖਿਆ। ਤੇ ਹੁਣ ਵੀ ਮੈਂ ਬੇਨਤੀ ਇਹੀ ਕਰਦਾ ਕਿ ਸਾਨੂੰ ਜ਼ਰੂਰ ਗੌਰਮੈਂਟ ਦੀ ਗੱਲ ਸੁਣਨੀ ਚਾਹੀਦੀ ਹੈ ਤੇ ਡਿਸਟੈਂਸ ਜਿਹੜਾ ਜ਼ਰੂਰ ਰੱਖਣਾ ਚਾਹੀਦਾ। ਬਿਲਕੁਲ ਸੁਖਦੇਵ ਸਿੰਘ ਜੀ, ਧੰਨਵਾਦ ਕਰਦੇ ਹਾਂ ਤਮਾਮ ਜਾਣਕਾਰੀ ਜੋ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਆਸ ਕਰਦੇ ਹਾਂ ਇਹਨਾਂ ਭਾਵੇਂ ਇਹ ਚੀਜ਼ਾਂ ਜੋ ਨੇ ਉਹ ਛੋਟੀਆਂ ਨੇ, ਸਮਝਣ ਦੇ ਵਿੱਚ ਆਸਾਨੀ ਦੇ ਨਾਲ ਸਮਝੀਆਂ ਜਾ ਸਕਦੀਆਂ ਨੇ, ਲੇਕਿਨ ਫਿਰ ਵੀ ਸਰਕਾਰ ਦੀ ਕਾਉਂਸਲ ਦੀ ਚਿੰਤਾ ਇਸ ਵੇਲੇ ਜਾਇਜ਼ ਹੋ ਜਾਂਦੀ ਹੈ ਜਿਸ ਵੇਲੇ ਲਗਾਤਾਰ ਤਾਜ਼ਾ ਮਾਮਲੇ ਵੱਧਦੇ ਜਾਣ ਅਤੇ ਉਹਨਾਂ ਦੇ ਉੱਤੇ ਠੱਲ ਪਾਉਣਾ ਥੋੜ੍ਹਾ ਔਖਾ ਹੋ ਜਾਏ। ਸੁਖਦੇਵ ਸਿੰਘ ਜੀ, ਧੰਨਵਾਦ ਕਰਦੇ ਹਾਂ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹਿਰਾਲ ਲੈਸਟਰ ਦੇ ਇਲਾਕਿਆਂ ਦੇ ਵਿੱਚ ਕੀ ਕੁਛ ਹਾਲ ਅਤੇ ਸ਼ਹਿਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਮੰਗਲਵਾਰ ਤੋਂ ਜੋ ਲੱਗਿਆ ਹੋਇਆ ਲੋਕਡਾਊਨ ਨਜ਼ਰ ਆ ਰਿਹਾ, ਗੱਲਬਾਤ ਕਰਦੇ ਹਾਂ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਇਸ ਵੇਲੇ ਸਰਦਾਰ ਸੇਵਾ ਸਿੰਘ ਜੀ ਮੌਜੂਦ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸੇਵਾ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੇਵਾ ਸਿੰਘ ਜੀ, ਜਿੱਥੇ ਥੋੜੇ ਅੰਕੜੇ ਅਸੀਂ ਵੇਖ ਰਹੇ ਸੀ ਪਿਛਲੇ ਤਕਰੀਬਨ 2-2.5 ਹਫ਼ਤਿਆਂ ਤੋਂ, ਅੰਕੜੇ ਸੰਤੁਸ਼ਟ ਕਰ ਰਹੇ ਸੀ ਕਿ ਹਾਂ ਹਾਲਾਤ ਥੋੜੇ ਸਥਿਰ ਹੋ ਰਹੇ ਨੇ, ਲੇਕਿਨ ਲੈਸਟਰ ਦੇ ਵਿੱਚ ਜੋ ਲੋਕਡਾਊਨ ਮੁੜ ਤੋਂ ਲੱਗ ਗਿਆ, ਲੋਕਾਂ ਦੇ ਵਿੱਚ ਸਹਿਮ ਪਾਇਆ ਜਾ ਰਿਹਾ ਜਾਂ ਨਹੀਂ?
ਦੇਖੋ ਜੀ ਸਹਿਮ ਭਾਜੀ ਇਦਾਂ ਦਾ ਹੋ ਗਿਆ ਲੈਸਟਰ ਦੇ ਵਿੱਚ ਤੇ ਪਹਿਲਾਂ ਜਿਹੜਾ ਸੀਗਾ ਡਰ ਨਾ ਬੰਦੇ ਨੂੰ ਹੁਣ ਥੋੜਾ ਜਿਹਾ ਘਟਣ ਲੱਗ ਪਿਆ ਸੀਗਾ ਵੀ ਬਹੁਤ ਚਲੋ ਮਾਲ ਦੀ ਕਿਰਪਾ ਹੋ ਗਈ ਵੀ ਲੋਕਡਾਊਨ ਲੱਗਾ ਲੋਕਾਂ ਨੇ ਆਪਣੇ ਉਹਨੂੰ ਪੂਰਾ ਪਾਲਣਾ ਕੀਤੀ ਉਸ ਚੀਜ਼ ਦੀ ਜਦੋਂ ਹੁਣ ਦੇਖਿਆ ਨੀ ਸਕੂਲ ਖੋਲ ਦਿੱਤੇ ਸਕੂਲਾਂ ਦੇ ਨਾਲ ਤਕਰੀਬਨ ਬੱਚਿਆਂ ਦੇ ਪੇਰੈਂਟਸ ਦੇ ਨਾਲ ਜਿਹੜਾ ਆ ਕਾਫੀ ਆਪਣੇ ਇਲਾਕਿਆਂ ਦੇ ਵਿੱਚ ਅਵਿੰਗਟਨ ਏਰੀਆ ਹੋ ਗਿਆ ਆਪਣੇ ਬਿਲਗਰੇ ਏਰੀਆ ਹੋ ਗਿਆ ਹਾਈ ਫੀਲਡ ਹੋ ਗਿਆ ਇਹ ਜਿਹੜੇ ਕਾਫੀ ਘੁੱਟਵੇਂ ਜਿਹੇ ਏਰੀਏ ਸੀਗੇ ਇਹਨਾਂ ਦੇ ਵਿੱਚ ਕਾਫੀ ਜਿਹੜੀ ਆ ਗਿਣਤੀ ਆ ਇਹਨਾਂ ਦੀ ਵਧੀ ਆ ਪੋਜ਼ਿਟਿਵ ਕੇਸਾਂ ਦੀ ਤੇ ਉਹਦੇ ਕਰਕੇ ਜਿਹੜਾ ਹੁਣ ਲੈਸਟਰ ਦਾ ਜਿਹੜਾ ਬਹੁਤ ਸਾਰਾ ਜਿਹੜਾ ਏਰੀਆ ਜਿਹੜਾ ਆ ਇਹ ਆਪਾਂ ਕਹਿ ਲਈਏ ਫੇਰ ਇਹਦੀ ਜਕੜ ਦੇ ਵਿੱਚ ਆ ਗਿਆ ਆ ਤੇ ਅੱਜ ਤੋਂ ਹੀ ਗੁਰਦੁਆਰਾ ਸਾਹਿਬ ਜਿਹੜੇ ਦੋ ਹਫ਼ਤਿਆਂ ਤੋਂ ਖੁੱਲੇ ਸੀਗੇ ਉਹਨਾਂ ਨੇ ਫਿਰ ਜਿਹੜੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀਆਂ ਨੇ ਵੀ ਜਿਹੜਾ ਆਪਣਾ ਗੁਰਦੁਆਰਾ ਸਾਹਿਬ ਜਿਹੜੇ ਸੰਗਤ ਆਉਂਦੀ ਸੀ ਉਹਨੂੰ ਬੰਦ ਕਰ ਦਿੱਤਾ ਮੇਰੀ ਗੱਲ ਹੋਈ ਸੀਗੀ ਗੁਰੂ ਨਾਨਕ ਗੁਰਦੁਆਰਾ ਸਾਹਿਬ ਦੇ ਜਨਰਲ ਸੈਕਟਰੀ ਭਾਈ ਅਮਰੀਕ ਸਿੰਘ ਦੀ ਗੱਲ ਹੋਣਾ ਦੇ ਨਾਲ ਤੇ ਅੱਜ ਜਾ ਕੇ ਅਸੀਂ ਤੁਹਾਡੇ ਨਾਲ ਉਹਨਾਂ ਦੀ ਗੱਲਬਾਤ ਰੂਬਰੂ ਕਰਾਉਣੀ ਵੀ ਸੀਗੀ ਵੀਰ ਜੀ ਤਾਂ ਪਰ ਜਦੋਂ ਗੱਲ ਕੀਤੀ ਤਾਂ ਕਹਿੰਦੇ ਨਹੀਂ ਵੀ ਅੱਜ ਅਸੀਂ ਕੱਲ੍ਹ ਸਾਨੂੰ ਫਿਰ ਐਮਰਜੈਂਸੀ ਅਸੀਂ ਮੀਟਿੰਗ ਕੀਤੀ ਹੈ ਤੇ ਗੁਰਦੁਆਰਾ ਸਾਹਿਬ ਦਾ ਜਿਹੜਾ ਖੁੱਲਣ ਦਾ ਟਾਈਮ ਸੀਗਾ ਸਾਨੂੰ ਫਿਰ ਉਹ ਬੰਦ ਕਰਨਾ ਪਿਆ ਬਿਲਕੁਲ ਅਸੀਂ ਕਹਿੰਦੇ ਹਾਂ ਕਿ ਲੋਕਾਂ ਨੂੰ ਜਾਗਰੂਕ ਵੱਧ ਤੋਂ ਵੱਧ ਕੀਤਾ ਜਾਏ ਭਾਵੇਂ ਕੋਈ ਸੰਸਥਾ ਜਾਗਰੂਕ ਕਰ ਰਹੀ ਹੈ ਭਾਵੇਂ ਅਕਾਲ ਚੈਨਲ ਆਪਣੇ ਪਲੇਟਫਾਰਮ ਤੋਂ ਲੋਕਾਂ ਨੂੰ ਜਾਗਰੂਕ ਕਰ ਰਿਹਾ ਲੇਕਿਨ ਕਿਤੇ ਨਾ ਕਿਤੇ ਕੋਈ ਆਦਤ ਹੈ ਜੋ ਮੁੜ ਤੋਂ ਅਜਿਹੇ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਬਦਲਣੀ ਚਾਹੀਦੀ ਹੈ ਲੇਕਿਨ ਆਪ ਬਦਲਾਵ ਅਸੀਂ ਆਪਣੇ ਵਿੱਚ ਨਹੀਂ ਲਿਆ ਰਹੇ ਇਸ ਕਰਕੇ ਅਜਿਹੀ ਮਹਾਮਾਰੀ ਦੇ ਵਿੱਚ ਵੀ ਜਿੱਥੇ ਪੂਰਾ ਯੂਕੇ ਥੱਲੇ ਵਾਲੇ ਪਾਸੇ ਜਾ ਰਿਹਾ ਉੱਥੇ ਕਈ ਇਲਾਕਿਆਂ ਦੇ ਵਿੱਚ ਹਲੇ ਵੀ ਕੇਸਿਸ ਵੱਧ ਰਹੇ ਨੇ ਭਾਜੀ ਵੀਰ ਤੁਸੀਂ ਆ ਗੱਲ ਵੀਰ ਜੀ ਕੀਤੀ ਬਹੁਤ ਹੀ ਸਿਆਣੀ ਗੱਲ ਤੇ ਬਹੁਤ ਹੀ ਸੂਝਵਾਨ ਜਿਹੜੀ ਗੱਲ ਸੀਗੀ ਸਾਨੂੰ ਆਪਣੇ ਆਪ ਨੂੰ ਸਾਰਿਆਂ ਨੂੰ ਸੋਚਣ ਦੀ ਜ਼ਰੂਰਤ ਸੀਗੀ ਇਹ ਨਹੀਂ ਸੀਗਾ ਵੀ ਜੇ ਸਰਕਾਰ ਨੇ ਕਈਆਂ ਚੀਜ਼ਾਂ ਦੇ ਵਿੱਚੋਂ ਲੋਕਡਾਊਨ ਜਿਹੜੇ ਆ ਉਹਦੇ ਵਿੱਚ ਢਿੱਲ ਦਿੱਤੀ ਆ ਸਾਡੀ ਸਹੂਲਤ ਲਈ ਤਾਂ ਆਮ ਪਬਲਿਕ ਦੇ ਵਾਸਤੇ ਪਰ ਸਾਡੇ ਆਮ ਜਿਹੜੇ ਵਸਿੰਦੇ ਆ ਇਹਨਾਂ ਨੇ ਇਸ ਗੱਲ ਦਾ ਬਹੁਤ ਨਜਾਇਜ਼ ਫਾਇਦਾ ਲਿਆ ਜੀ ਉਸ ਗੱਲ ਨੂੰ ਇਹਨਾਂ ਨੇ ਸੋਚਿਆ ਵੀ ਸ਼ਾਇਦ ਜੇ ਹੁਣ ਲੋਕਡਾਊਨ ਆ ਜਾਏ ਨੀ ਸਰਕਾਰ ਨੇ ਖੋਲ ਦਿੱਤਾ ਵੀ ਸ਼ਾਇਦ ਕੋਰੋਨਾ ਨੂੰ ਇਹਨਾਂ ਨੇ ਆਪਣੇ ਕਬਜ਼ ਵਿੱਚ ਬੰਦ ਕਰ ਲਿਆ ਏਦਾਂ ਦੀ ਜਿਹੜੀ ਭੁੱਲ ਹੈ ਅਸੀਂ ਬਹੁਤ ਵੱਡੀ ਗਲਤੀ ਕੀਤੀ ਆ ਜੀ ਇਹ ਸੋਚਣਾ ਚਾਹੀਦਾ ਕਿ ਲੋਕਡਾਊਨ ਖੁੱਲਿਆ ਤੇ ਉਹ ਤੋਂ ਬਾਅਦ ਵੀ ਸਾਨੂੰ ਸਮਝ ਕੇ ਇਹਦੇ ਨਾਲੋਂ ਜ਼ਿਆਦਾ ਆਪਣੀ ਸਿਹਤ ਦੀ ਤੇ ਦੂਸਰਿਆਂ ਦੀ ਸੁਰੱਖਿਆ ਦੇ ਲਈ ਕਦਮ ਉਠਾਉਣੇ ਬਹੁਤ ਜ਼ਰੂਰੀ ਸੀਗੇ ਜਿਹੜੇ ਚਾਹੀਦੇ ਸੀਗੇ ਬਿਲਕੁਲ ਕਿਤੇ ਨਾ ਕਿਤੇ ਇਹ ਵੀ ਵੇਖਿਆ ਗਿਆ ਕਿ ਸਾਊਥ ਕੋਰੀਆ ਸਿੰਗਾਪੁਰ ਜਾਂ ਚਾਈਨਾ ਦੇ ਵਿੱਚ ਵੀ ਮੁੜ ਤੋਂ ਜਿਸ ਵੇਲੇ ਕੇਸਿਸ ਸਾਹਮਣੇ ਆਏ ਸੀ ਉਹਨਾਂ ਕੇਸਿਸ ਦੇ ਵਿੱਚ ਇੱਕ ਉਛਾਲ ਕਾਫੀ ਵੱਡਾ ਸੀਗਾ ਜੋ ਉਛਾਲ ਸੰਭਾਲਣਾ ਕਾਫੀ ਔਖਾ ਸੀਗਾ ਤੇ ਅਸੀਂ ਅੱਜ ਦੀ ਅਸੀਂ ਗੱਲ ਕਰਦੇ ਹਾਂ ਤੇ ਅਸੀਂ ਹਲੇ ਤਾਂ ਆਪਣੀ ਪਹਿਲੀ ਵੇਵ ਤੋਂ ਹੀ ਨਿਕਲ ਕੇ ਬਾਹਰ ਵਾਲੇ ਪਾਸੇ ਹਲੇ ਕਦਮ ਤੋਰੇ ਨਹੀਂ ਕਿ ਹਲੇ ਵੀ ਰਿਸਟ੍ਰਿਕਸ਼ਨਸ ਜੇਕਰ ਲੈਸਟਰ ਦੇ ਉੱਤੇ ਲੱਗ ਜਾਂਦੀਆਂ ਨੇ ਤਾਂ ਤੁਸੀਂ ਕੀ ਸਮਝਦੇ ਹੋ ਆਰਥਿਕ ਜੋ ਤੰਗੀ ਪਹਿਲਾਂ ਆ ਰਹੀ ਸੀ ਸੁਭਾਵਿਕ ਤੌਰ ਦੇ ਉੱਤੇ ਉਹ ਹਲੇ ਵੀ ਵੇਖਣ ਨੂੰ ਪਾਈ ਜਾਏਗੀ ਆਮ ਮੱਧ ਵਰਗ ਲੋਕਾਂ ਦੇ ਵਿੱਚ ਜਿਹੜੀ ਤੁਸੀਂ ਆ ਗੱਲ ਕੀਤੀ ਨੇ ਜਿਹੜੀ ਆਰਥਿਕ ਤੰਗੀ ਦੀ ਹੁਣ ਇਹ ਦੇਖੋ ਤਕਰੀਬਨ ਜਿੰਨੇ ਬਿਜ਼ਨਸਮੈਨ ਸੀਗੇ ਜਾਂ ਹੋਰ ਜਿਹੜੇ ਆ ਕੰਮਕਾਰੀ ਬੰਦ ਸੀਗੇ ਟੈਕਸੀ ਡਰਾਈਵਰ ਲਾ ਲਓ ਜਾਂ ਹੋਰ ਜਿਹੜੇ ਆ ਉਹਨਾਂ ਨੂੰ ਇਹ ਸੁੱਖ ਦਾ ਸਾਹ ਆਉਣ ਲੱਗਾ ਸੀਗਾ ਵੀ ਚੱਲ 2-3 ਮਹੀਨੇ ਹੋ ਗਏ ਅਸੀਂ ਬੈਠੇ ਆ ਵੀ ਉਹ ਤੋਂ ਬਾਅਦ ਹੁਣ ਹੌਲੀ ਹੌਲੀ ਸਾਡੇ ਕੰਮ ਸ਼ੁਰੂ ਹੋਣਗੇ ਤਾਂ ਕੰਮ ਸ਼ੁਰੂ ਹੋਊਗਾ ਜੇ ਹੁਣ ਤੋਂ ਇਹਨਾਂ ਨੇ ਲੋਕਡਾਊਨ ਲਾਉਣਾ ਸ਼ੁਰੂ ਫਿਰ ਕਰ ਦਿੱਤਾ ਇਹਨਾਂ ਦੀ ਮਜਬੂਰੀ ਸਰਕਾਰ ਦੀ ਹੋਈ ਆ ਉਹਦੇ ਨਾਲ ਆਰਥਿਕ ਤੌਰ ਤੇ ਮੱਧ ਵਰਗ ਜਿਹੜਾ ਹੈਗਾ ਆ ਆਮ ਜਿਹੜੇ ਹੈਗੇ ਬਿਜ਼ਨਸਮੈਨ ਛੋਟੇ ਬਿਜ਼ਨਸਮੈਨ ਜਿਹੜੇ ਆ ਤੇ ਉਹਨਾਂ ਲਈ ਬਹੁਤ ਬੜਾ ਇੱਕ ਜਿਹੜਾ ਆ ਇਹ ਸੰਕਟ ਖੜਾ ਹੋ ਗਿਆ ਜੀ ਸੜਕਾਂ ਦੇ ਉੱਤੇ ਤੁਸੀਂ ਵੇਖ ਰਹੇ ਹੋ ਕੁਝ ਆਵਾਜਾਈ ਹੈ ਜਾਂ ਸਨਾਟਾ ਪਸਰਿਆ ਰਹੋ ਤੇ ਆਮ ਲੋਕਾਂ ਨੂੰ ਵੀ ਜਿਹੜਾ ਬਹੁਤ ਵੱਡਾ ਸੋਖ ਲੱਗਾ ਆ ਥੋੜੀ ਗਿਣਤੀ ਵੀ ਸੀਗੇ ਤੇ ਹੁਣ ਜਿਹੜੇ ਆ ਜਿਹੜੇ ਕੇਸ ਜਿਹੜੇ ਆ ਲੈਟਰ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਕਰਕੇ ਲੋਕੀ ਜਿਹੜੇ ਡਰਦੇ ਹੁਣ ਜਿਹੜੇ ਨਾ ਆਪਣੇ ਘਰਾਂ ਦੇ ਵਿੱਚ ਜਿਹੜੇ ਹੈਗੇ ਆ ਜੀ ਸੇਵਾ ਸਿੰਘ ਜੀ ਧੰਨਵਾਦ ਤੁਹਾਡਾ ਧਿਆਨ ਰੱਖਿਓ ਜੀ ਤੁਸੀਂ ਆਪਣਾ ਵੀ ਤੇ ਸਾਰੇ ਜੋ ਲੋਕਾਂ ਨੂੰ ਵੀ ਅਸੀਂ ਜਾਗਰੂਕ ਕਰੀਏ ਇਹੀ ਸਾਡੀ ਇੱਕ ਮੁਹਿੰਮ ਵੀ ਹੈਗੀ ਹੈ ਤੇ ਸਾਡੀ ਜ਼ਿੰਮੇਵਾਰੀ ਵੀ ਧੰਨਵਾਦ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਸੰਗਤਾਂ ਨੂੰ ਜੋ ਅਸੀਂ ਜਾਣਕਾਰੀ ਦੇ ਰਹੇ ਸੀ ਕਿ ਮੌਜੂਦਾ ਸਮੇਂ ਦੇ ਵਿੱਚ ਭਾਵੇਂ ਹੀ 4 ਜੁਲਾਈ ਨੂੰ ਥੋੜ੍ਹੀ ਛੂਟ ਮਿਲਣ ਜਾ ਰਹੀ ਹੈ ਜੋ ਸਖਤੀ ਲਗਾਈ ਗਈ ਸੀ ਪੂਰੇ ਯੂਕੇ ਦੇ ਵਿੱਚ ਲੇਕਿਨ ਲੈਸਟਰ ਦੇ ਵਿੱਚ ਪਿਛਲੇ 10 ਦਿਨਾਂ ਦੇ ਵਿੱਚ ਕੀਤੇ ਗਏ ਟੈਸਟ ਅਤੇ ਵੱਡੀ ਗਿਣਤੀ ਦੇ ਵਿੱਚ ਸਾਹਮਣੇ ਆਏ ਪੋਜ਼ਿਟਿਵ ਕੇਸਿਸ ਨੇ ਮੁੜ ਤੋਂ ਲੈਸਟਰ ਸ਼ਹਿਰ ਨੂੰ ਅਤੇ ਨੇੜੇ ਤੇੜੇ ਦੇ ਕੁਝ ਹੋਰਨਾਂ ਇਲਾਕਿਆਂ ਨੂੰ ਲੋਕਡਾਊਨ ਦੇ ਵਿੱਚ ਲਿਆ ਕੇ ਖੜਾ ਕਰ ਦਿੱਤਾ 4 ਜੁਲਾਈ ਨੂੰ ਪੂਰੇ ਯੂਕੇ ਦੇ ਵਿੱਚ ਜੋ ਛੂਟ ਦਿੱਤੀ ਜਾਏਗੀ ਉਹ ਨਰਮੀ ਲੈਸਟਰ ਦੇ ਵਿੱਚ ਲਾਗੂ ਨਹੀਂ ਹੋਏਗੀ ਤਮਾਮ ਅਪਡੇਟ ਦੇ ਲਈ ਤੁਸੀਂ ਜੁੜੇ ਰਹੋ ਅਕਾਲ ਚੈਨਲ ਦੇ ਨਾਲ ਧੰਨਵਾਦ ਤੁਹਾਡਾ